रंजीत हॉस्पिटल जलंधर तो मैं डॉक्टर एलिया सिंह चेस्ट स्पैशलिस्ट एंड स्लीप डिसऑर्डर स्पैशलिस्ट। रात्रि सुत्ते पे नींद ਦੇ ਵਿੱਚ ਘੁਲਾੜੇ ਆਣਾ ਇੱਕ ਮਜ਼ਾਕ ਦਾ ਵਿਸ਼ੇ ਨਹੀਂ ਬਲਕਿ ਇੱਕ ਗੰਭੀਰ ਸਮੱਸਿਆ ਦਾ ਲੱਛਣ ਹੈ ਔਰ ਇਸ ਬਿਮਾਰੀ ਜਿਹੜੀ ਹੈ ਆਬਸਟਰਕਟਿਵ ਸਲੀਪ ਐਪਨੀਆ ਦਾ ਇਹ ਇੱਕ ਸਿਗਨਲ ਹੈ। ਇਹਦੇ 'ਚ ਰਾਤੀ ਬੰਦੇ ਨੂੰ ਪੇਸ਼ੈਂਟ ਨੂੰ ਨੀਂਦ ਨਹੀਂ ਆਉਂਦੀ, ਸੁੱਤੇ ਘੁਲਾੜੇ ਵੱਜਦੇ ਹੈ ਔਰ ਦਿਨ ਦੇ ਟਾਈਮ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ ਪਰ ਸਵੇਰੇ ਉੱਠਦੇ ਵਕਤ ਇੱਦਾਂ ਦੇ ਪੇਸ਼ੈਂਟ ਦੀ ਨੀਂਦ ਪੂਰੀ ਨਹੀਂ ਹੁੰਦੀ। ਸਪੈਸ਼ਲੀ ਜਿਹੜੇ ਸ਼ੂਗਰ ਦੇ ਮਰੀਜ਼ ਹੈ, थायराइड ਦੇ ਮਰੀਜ਼ ਹੈ, ਹਾਰਟ ਪ੍ਰੋਬਲਮ, ਕੰਜਸਟਿਵ ਹਾਰਟ ਫੇਲੀਅਰ ਦੇ ਪੇਸ਼ੈਂਟਸ ਹੈ, ਉਹਨਾਂ ਦੇ ਇਸ ਸਲੀਪ ਐਪਨੀਆ ਦੀ ਬਿਮਾਰੀ ਬਹੁਤ ਅਧਿਕ ਮਾਤਰਾ 'ਚ ਪਾਈ ਜਾਂਦੀ ਹੈ। ਸੋ ਘੁਲਾੜੇ ਮਾਰਨ ਵਾਲੇ ਹਰ ਪੇਸ਼ੈਂਟ ਨੂੰ ਇੱਕ ਮੈਂ ਸਲਾਹ ਦੇ ਰਿਹਾ ਕਿ ਆਪਣਾ ਜਲਦੀ ਸਲੀਪ ਸਟੱਡੀ ਚੈੱਕਅਪ कराओ, अपने चेकअप वास्ते रंजीत हॉस्पिटल आओ और ਇਹਦਾ ਇਲਾਜ कराओ। ਇਸ ਬਿਮਾਰੀ ਨੂੰ ਥੋੜਾ ਸੀਰੀਅਸ ਲੈਣ ਦੀ ਲੋੜ ਹੈ ਪਰ ਇੱਕ ਮਜ਼ਾਕ ਦਾ ਵਿਸ਼ਾ ਨਹੀਂ ਹੈ। ਰਣਜੀਤ ਹਸਪਤਾਲ 40 ਸਾਲਾਂ ਤੋਂ ਪੰਜਾਬ ਦਾ ਪਹਿਲਾ ਮੋਸਟ ਟਰਸਟਡ ਛਾਤੀ ਦੇ ਰੋਗਾਂ ਦਾ ਹਸਪਤਾਲ।